हाँ जी, सत श्रीकाल जी, ऑल ऑफ यू, वेलकम द फिटनेस हेवन वी लोग। फिटनेस हेवन, आई वॉज टेल यू अबाउट दैट फिटनेस हेवन की। फिटनेस हेवन ऑल एज वी नो दैट हेवन इज कॉल्ड एज स्वर्ग। हेवन और हेल दोनों ही इत्थे हन इस धरती ते। हेवन वास्ते सानू किते बाहर नहीं जाना पैना या मार के या भगती करके सानू हेवन नहीं मिलना। हेवन महाराज ने, हेवन उस परमात्मा ने स्वर्ग और नरक दोनों ही इसे धरती ते बनाए हन। सिर्फ फर्क इन्ना है कि आपां असी लोग किवें अपनी लाइफ नूं स्पेंड करते हैं, हाउ वी स्पेंड आवर लाइफ, कि असी उस लाइफ नूं परमात्मा की बख्शी हुई इकलौती जिहड़ी जिंदगी इंसान नूं मिली है उहनूं किवें जींदा है, किस शर्तां ते किस तरीके दे नाल यूज़ करता है, उही सब डिपेंड करता है उहदे हैवन और हैल ते। कि ਤੁਸੀਂ ਆਪਣੀ ਲਾਈਫ ਨੂੰ ਹੈਵਨ ਬਣਾਉਣਾ ਚਾਹੁੰਦੇ ਹੋ ਜਾਂ ਹੈਲ ਬਣਾਉਣਾ ਚਾਹੁੰਦੇ ਹੋ, ਮਰ ਕੇ ਹੈਵਨ ਨਹੀਂ, ਮਰ ਕੇ ਹੈਲ ਨਹੀਂ ਮਿਲਦਾ, ਇਹ ਦੋਵੇਂ ਤੁਹਾਨੂੰ ਮਹਾਰਾਜ ਜਿਉਂਦੇ ਜੂ ਹੀ ਦਿੰਦੇ ਹਨ। ਮਰਨ ਤੋਂ ਬਿਨਾਂ ਹੀ ਤੁਹਾਨੂੰ ਇੱਥੇ ਸਵਰਗ ਨਰਕ ਦੋਵੇਂ ਪ੍ਰਾਪਤ ਹੋ ਜਾਂਦੇ ਹਨ। ਸੋ ਇਸ ਰੱਬ ਦੀ ਦਿੱਤੀ ਹੋਈ ਪਵਿੱਤਰ ਦੇਹ ਨੂੰ ਤੁਸੀਂ ਪੋਜ਼ਿਟਿਵਲੀ ਯੂਜ਼ ਕਰੋ ਅਤੇ ਆਪਣੀ ਲਾਈਫ ਨੂੰ ਹੈਵਨ ਬਣਾਓ। ਹਰ ਇੱਕ ਬੰਦੇ ਲਈ ਰੱਬ ਨੇ ਹੈਵਨ ਬਣਾਇਆ, ਉਹਨੇ ਇਸ ਧਰਤੀ ਨੂੰ ਹੀ ਹੈਵਨ ਬਣਾਇਆ ਹੈ। ਬਸ ਸਾਨੂੰ ਆਪਣੇ ਯੂਜ਼ ਕਰਨ ਦੇ ਤਰੀਕੇ ਨੇ ਤਰੀਕੇ ਹੀ ਇਹਨੂੰ ਹੈਵਨ ਔਰ ਹੈਲ ਦਾ ਰੂਪ ਦਿੰਦੇ ਹਨ। ਸੋ ਜੇ ਤੁਸੀਂ ਚੰਗੀ ਹੈਲਦੀ ਸੋਚ, ਸਭ ਤੋਂ ਪਹਿਲਾਂ ਜੀ ਫਿਟਨੈਸ ਹੈਵਨ ਇਜ਼ ਆਲ ਅਬਾਊਟ ਦੈਟ, ਕਿ ਆਪਾਂ ਸੋਚਦੇ ਕਿਵੇਂ, ਆਪਣੀ ਫਿਟਨੈਸ ਲਾਈਫ ਦੀ ਜਰਨੀ ਕਿਵੇਂ ਸਟਾਰਟ ਹੁੰਦੀ ਹੈ, ਦੈਟ ਇਜ਼ ਸੋਚਣ ਤੋਂ। ਜੇ ਤੁਸੀਂ ਕਦੀ ਹੈਲਦੀ ਸੋਚੋਗੇ ਤਾਂ ਹੀ ਹੈਲਦੀ ਬਣ ਸਕੋਗੇ, ਤਾਂ ਹੀ ਹੈਲਦੀ ਲਾਈਫ ਤੁਸੀਂ ਕ੍ਰੀਏਟ ਕਰ ਸਕਦੇ ਹੋ, ਯੂਜ਼ ਕਰ ਸਕਦੇ ਹੋ ਆਪਣੇ ਆਪ ਲਈ। ਸੋ ਸ਼ੁਰੂਆਤ ਤੁਸੀਂ ਕਦੀ ਵੀ ਕਰਨੀ ਹੈ ਤਾਂ ਫਿਟਨੈਸ ਹੈਵਨ ਦੇ ਬਾਰੇ, ਜਿਵੇਂ ਕਿ ਫਿਟਨੈਸ ਲਾਈਫ ਦੀ ਜਰਨੀ ਹਰ ਉਹ ਬੰਦਾ ਸ਼ੁਰੂ ਕਰ ਸਕਦਾ ਜਿਹੜੇ ਬੰਦੇ ਨੇ ਕਦੀ। ਦੇਖੋ ਜੀ, ਮੰਜ਼ਿਲ ਤਾਂ ਉਦੋਂ ਹੀ ਪਹੁੰਚਿਆ ਜਾਂਦਾ ਹੈ ਜਦੋਂ ਆਪਾਂ ਮੰਜ਼ਿਲ ਦੇ ਸ਼ੁਰੂਆਤ ਕਰਦੇ ਹਾਂ, ਕਿਸੇ ਵੀ ਕੰਮ ਦੀ ਸ਼ੁਰੂਆਤ ਕਰਦੇ ਹਾਂ ਉਹ ਇਹ ਸੋਚ ਕੇ ਹਮੇਸ਼ਾ ਕਿ ਉਹਦਾ ਅੰਤ ਕੀ ਹੋਏਗਾ, ਉਹਦੇ ਵਿਚਲੀ ਜਰਨੀ ਦੇ ਬਾਰੇ ਨਹੀਂ ਸੋਚਦੇ ਹਾਂ। ਆਲਵੇਜ਼ ਥਿੰਕ ਅਬਾਊਟ ਦ ਜਰਨੀ, ਤੁਸੀਂ ਉਹਦੀ ਜਰਨੀ, ਉਸ ਮੰਜ਼ਿਲ 'ਤੇ ਪਹੁੰਚਣਾ ਕਿਵੇਂ ਹੈ ਉਹਦੇ ਬਾਰੇ ਸੋਚੋ। ਮੰਜ਼ਿਲ 'ਤੇ ਤੁਸੀਂ ਆਟੋਮੈਟਿਕਲੀ ਹੀ ਪਹੁੰਚ ਜਾਓਗੇ। ਕਦੀ ਵੀ ਮੰਜ਼ਿਲ ਸ਼ੁਰੂ ਕਰਨ ਤੋਂ ਬਿਨਾਂ, ਕੋਈ ਵੀ ਮੰਜ਼ਿਲ 'ਤੇ, ਕੋਈ ਵੀ ਟਾਰਗੇਟ, ਕੋਈ ਵੀ ਤੁਸੀਂ ਲਾਈਫ ਸਟਾਈਲ ਅਪਣਾਉਂਦੇ ਹੋ, ਕੋਈ ਵੀ ਕੰਮ ਕਰਦੇ ਹੋ, ਤਾਂ ਉਹਦੇ ਅੰਜਾਮ 'ਤੇ ਪਹੁੰਚਣ ਤੋਂ ਪਹਿਲਾਂ, ਉਹਦੇ ਅੰਜਾਮ 'ਚ ਦੇ ਬਾਰੇ ਸੋਚਣ ਤੋਂ ਪਹਿਲਾਂ, ਉਸ ਕੰਮ ਦੇ ਰਿਜ਼ਲਟਸ, ਉਸ ਕੰਮ ਨੂੰ ਤੁਸੀਂ ਕਿਵੇਂ ਕਰਨਾ ਹੈ, ਕਿਵੇਂ ਕਿਵੇਂ ਤੁਸੀਂ ਇਹਨੂੰ ਰਿਪੀਟਡ ਕਰੋਗੇ ਉਹਦੇ ਬਾਰੇ ਸੋਚੋ। ਰਿਜ਼ਲਟ ਦੇ ਬਾਰੇ ਸੋਚਣਾ ਸਹੀ ਗੱਲ ਹੈ, ਬਟ ਪਹਿਲਾਂ ਹੀ ਤੁਸੀਂ ਆਪਣੇ ਆਪ ਹੀ ਰਿਜ਼ਲਟ ਡਿਕਲੇਅਰ ਕਰ ਦਿੱਤਾ ਤਾਂ ਤੁਸੀਂ ਕਦੀ ਵੀ ਉਸ ਟਾਰਗੇਟ ਨੂੰ ਅਚੀਵ ਨਹੀਂ ਕਰ ਸਕਦੇ। ਕਿਉਂਕਿ ਹਮੇਸ਼ਾ ਸਪੈਸ਼ਲੀ ਇਨ ਦਾ ਫਿਟਨੈਸ ਲਾਈਫ, ਫਿਟਨੈਸ ਥਿੰਗ, ਮੋਸਟ ਆਫ ਦਾ ਪੀਪਲਸ, ਯੰਗ ਜਨਰੇਸ਼ਨ ਕੀ ਕਰਦੀ ਹੈ ਕਿ ਆਪਣੇ ਆਪ ਨੂੰ ਈਜ਼ੀ ਟਾਰਗੇਟ ਦੇ ਦਿੰਦੀ ਹਨ ਕਿ ਆਈ ਵਾਂਟ ਟੂ ਸੀ ਮਾਈ ਸੈਲਫ ਵਿਦ ਇਨ 1 ਈਅਰ ਔਰ 2 ਈਅਰ ਔਰ ਵਿਦ ਇਨ 6 ਮੰਥ। ਅੱਜ ਕੱਲ੍ਹ ਬਹੁਤ ਛੋਟਾ ਪੀਰੀਅਡ ਦਿੰਦੇ ਨੇ ਆਪਣੇ ਆਪ ਨੂੰ ਕਿ ਮੈਨੂੰ ਇੱਕ ਐਸ ਏ ਫਿਲ ਹੀ ਜਾਂ ਮੈਨੂੰ ਇੱਕ ਬਾਡੀ ਬਿਲਡਰ ਟਾਈਪ ਬਣਨਾ ਹੈ, ਬਟ ਉਹ ਕਿਵੇਂ ਬਣਨਾ ਹੈ ਉਹਨੂੰ ਇਹ ਨਹੀਂ ਮਤਲਬ, ਬਸ ਉਹਨੂੰ ਬਣਨਾ ਹੈ। ਤਾਂ ਉਹ ਸ਼ਾਰਟਕੱਟਸ ਯੂਜ਼ ਕਰਦੇ ਹਨ, ਬਹੁਤ ਜ਼ਿਆਦਾ ਸ਼ਾਰਟਕੱਟ ਯੂਜ਼ ਕਰ ਲੈਂਦੇ ਹਨ, ਉਹਦਾ ਇਫੈਕਟ ਉਹਨਾਂ ਦੀ ਲਾਈਫ 'ਤੇ ਪੈਂਦਾ, ਉਹਨਾਂ ਦੇ ਮੈਂਟਲ, ਉਹਨਾਂ ਦਾ ਮੈਂਟਲੀ ਪ੍ਰਿਪਰੇਸ਼ਨ ਬਹੁਤ ਹੀ ਖਰਾਬ ਹੋ ਜਾਂਦੀ ਹੈ। ਕਿਵੇਂ ਉਹਨਾਂ ਨੂੰ ਉਸ ਜਰਨੀ ਦੇ ਵਿੱਚੋਂ ਨਿਕਲ ਕੇ ਜਾਣਾ ਹੈ ਉੱਥੇ ਤੱਕ, ਉਹਦੇ ਬਾਰੇ ਉਹ ਬਿਲਕੁਲ ਭੁੱਲ ਜਾਂਦੇ ਹਨ ਕਿ ਉਹਦੇ ਬੇਸਿਕਸ ਹਨ, ਕਿੰਨੀ ਮਿਹਨਤ ਕਰਨੀ ਪੈਂਦੀ ਹੈ ਉਸ ਅੰਜਾਮ ਨੂੰ ਪਾਉਣ ਵਾਸਤੇ, ਉਸ ਰਿਜ਼ਲਟ ਨੂੰ ਪਾਉਣ ਵਾਸਤੇ, ਉਹ ਭੁੱਲ ਜਾਂਦੇ ਹਨ ਇਸ ਚੀਜ਼ ਨੂੰ। ਜਿਨ੍ਹਾਂ ਲੋਕਾਂ ਨੂੰ ਤੁਸੀਂ ਦੇਖਦੇ ਹੋ, ਆਪਣੇ ਆਈਡਲ ਮੰਨਦੇ ਹੋ ਅੱਜ ਕੱਲ੍ਹ, ਜਿਹੜੇ ਸੱਚੀ ਰੂਪ ਦੇ ਵਿੱਚ ਆਈਡਲ ਨੇ, ਜਿਨ੍ਹਾਂ ਲੋਕਾਂ ਨੇ ਸੱਚੀ 100% ਮਿਹਨਤ ਕਰਕੇ ਆਪਣੇ ਟਾਰਗੇਟ ਨੂੰ ਅਚੀਵ ਕੀਤਾ ਹੈ, ਉਹਨਾਂ ਦੀ ਜਰਨੀ ਦੇ ਬਾਰੇ ਪੜ੍ਹੋ। ਮੋਟੀਵੇਸ਼ਨਲ ਵੀਡੀਓ ਸੁਣਨਾ ਜਾਂ ਵੇਖਣਾ ਵੀਡੀਓ ਯੂਟਿਊਬ 'ਤੇ, ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਬਹੁਤ ਹੀ ਚੰਗੀ ਗੱਲ ਹੈ ਕਿ ਤੁਸੀਂ ਕੁਛ ਚੰਗਾ ਸੁਣ ਰਹੇ ਹੋ, ਆਪਣੀ ਲਾਈਫ ਨੂੰ ਚੰਗੇ ਵੱਲ ਲੈ ਕੇ ਜਾਣਾ ਚਾਹੁੰਦੇ ਹੋ। ਬਟ ਕੀ ਅਸੀਂ ਜਾਣਦੇ ਹਾਂ ਕਿ ਅਸੀਂ ਅਣਜਾਣੇ ਦੇ ਵਿੱਚ ਵੀ ਕੁਛ ਗਲਤ ਚੀਜ਼ਾਂ ਨੂੰ ਵੀ ਸੁਣ ਲੈਂਦੇ ਹਾਂ, ਮੋਟੀਵੇਸ਼ਨ ਸਮਝ ਲੈਂਦੇ ਹਾਂ, ਕਿਉਂਕਿ ਹਰ ਉਹ ਚੀਜ਼ ਸੋਨਾ ਨਹੀਂ ਜੋ ਚਮਕਦੀ ਹੈ ਸੁਨਹਿਰ ਰੰਗ ਦੇ ਵਿੱਚ, ਉਹਦੀ ਇੰਟੀਮੇਸ਼ਨ ਵੀ ਹੋ ਸਕਦੀ ਹੈ। ਸੋ ਆਪਾਂ ਬਹਿਰੂਪੀਏ ਤੱਥਾਂ ਦੇ ਪਿੱਛੇ ਨਹੀਂ ਪੈਣਾ, ਜੋ ਓਰਿਜਿਨਲ ਔਰ 100% ਪ੍ਰੂਵਡ ਫੈਕਟਸ ਹਨ ਉਹਨਾਂ ਹੀ ਮੋਟੀਵੇਸ਼ਨਲ ਵੀਡੀਓਜ਼, ਉਹਨਾਂ ਹੀ ਮੋਟੀਵੇਸ਼ਨਲ ਥਿੰਗਸ ਨੂੰ ਸੁਣੋ, ਆਪਣੀ ਲਾਈਫ 'ਤੇ ਯੂਜ਼ ਕਰੋ। ਸਭ ਤੋਂ ਪਹਿਲਾਂ ਕੋਈ ਵੀ ਮੋਟੀਵੇਸ਼ਨਲ ਤੁਸੀਂ ਵੀਡੀਓ ਜਾਂ ਕੋਈ ਸਪੀਚ ਤੁਸੀਂ ਸੁਣਦੇ ਹੋ ਤਾਂ ਉਹਦੀ ਜੋ ਕਹੀ ਹੋਈ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ, ਉਹਨੂੰ ਤੁਸੀਂ ਆਪਣੇ ਉੱਤੇ ਪ੍ਰੈਕਟੀਕਲ ਕਰਕੇ ਦੇਖੋ, ਸ਼ੋਰਟ ਟਾਈਮ 'ਤੇ ਉਹਨੂੰ ਇੱਕ ਟ੍ਰਾਇਲ ਪੀਰੀਅਡ ਦੇ ਵਿੱਚ ਯੂਜ਼ ਕਰੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਨਹੀਂ, ਇਹ ਮੋਟੀਵੇਸ਼ਨਲ ਜੋ ਜਿਨ੍ਹਾਂ ਦਾ ਐਗਜ਼ਾਮਪਲ ਦਿੰਦੇ ਹਨ ਉਹਨਾਂ ਦੀ ਜਰਨੀ ਕਿੰਨੀ ਕੁ ਟਫ ਸੀ ਅਤੇ ਉਹ ਕਿਵੇਂ ਇਸ ਜਰਨੀ ਦੇ ਉੱਤੇ ਪਹੁੰਚੇ ਹਨ, ਕਿਵੇਂ ਉਹਨਾਂ ਨੇ ਇਹ ਗੋਲ ਅਚੀਵ ਕੀਤੇ, ਜੋ ਕਿ ਅੱਜ ਸਾਡੇ ਵਾਸਤੇ ਇੱਕ ਮੋਟੀਵੇਸ਼ਨਲ
ਇੱਕ ਇੱਕ ਮੋਟੀਵੇਸ਼ਨਲ ਸਟੋਰੀ ਬਣ ਕੇ ਸਾਹਮਣੇ ਆਏ। ਤੁਸੀਂ ਵੀ ਉਹ ਕਰ ਸਕਦੇ ਹੋ, ਅਸੀਂ ਸਭ ਉਹ ਚੀਜ਼ ਕਰ ਸਕਦੇ ਹਾਂ, ਅਸੀਂ ਸਭ ਉਹ ਲੈਵਲ ਪਾ ਸਕਦੇ ਹਾਂ, ਬਟ ਸਾਨੂੰ ਇਹਨਾਂ ਮੋਟੀਵੇਸ਼ਨਲ ਵੀਡੀਓਜ਼ ਨੂੰ ਹੀ ਸਿਰਫ ਦੇਖਣਾ ਨਹੀਂ ਹੈ, ਉਸ ਲਾਈਫ ਨੂੰ ਜੀਣਾ ਹੈ। ਅਤੇ ਆਪਣੀ ਇੱਕ ਮੋਟੀਵੇਸ਼ਨਲ, ਤੁਸੀਂ ਆਪਣੇ ਆਪ ਲਈ ਇੱਕ ਮੋਟੀਵੇਟਰ ਬਣ ਸਕਦੇ ਹੋ, ਆਪਣੇ ਆਪ ਲਈ ਇੱਕ ਮੋਟੀਵੇਸ਼ਨਲ ਵੀਡੀਓ ਤਿਆਰ ਕਰ ਸਕਦੇ ਖੁਦ ਦੀ ਕਿ ਨਹੀਂ ਮੇਰੀ ਕੀ ਲਾਈਫ ਸੀ ਵਿਦ ਇਨ ਅ ਫਿਊ 3 ਮੰਥਸ ਮੈਂ ਕੀ ਕੀਤਾ। ਸਭ ਤੋਂ ਪਹਿਲਾਂ ਇੱਕ ਛੋਟਾ ਟਾਰਗੇਟ ਰੱਖੋ ਕਿ 3 ਮਹੀਨੇ 'ਚ ਤੁਹਾਨੂੰ ਆਪਣੇ ਕੀ ਰਿਜ਼ਲਟਸ ਚਾਹੀਦੇ ਨੇ ਤੁਹਾਡੀ ਲਾਈਫ ਤੋਂ। ਕਦੇ ਵੀ ਇਹ ਨਹੀਂ ਸੋਚਣਾ ਕਿ ਲਾਈਫ ਮੋਟੀਵੇਸ਼ਨਲ ਇਜ਼ ਨੋਟ ਓਨਲੀ ਅਬਾਊਟ ਫਿਟਨੈਸ, ਇਜ਼ ਨੋਟ ਓਨਲੀ ਅਬਾਊਟ ਕਿ ਤੁਸੀਂ ਆਪਣੇ ਫਿਜ਼ਿਕ ਨੂੰ ਪ੍ਰੋਪਰ ਸੈਟਅਪ ਕਰ ਲਿਆ। ਸਭ ਤੋਂ ਪਹਿਲਾਂ ਜੇ ਤੁਸੀਂ ਚੰਗੀ ਸੋਚਣੀ, ਗੁੱਡ ਥਿੰਕਿੰਗ, ਗੁੱਡ ਤੁਸੀਂ ਸੋਸਾਇਟੀ ਆਪਣੀ ਕ੍ਰੀਏਟ ਕਰ ਲਈ, ਤਾਂ ਤੁਸੀਂ ਫਿਟਨੈਸ ਦੇ ਫਸਟ ਸਟੈਪ ਦੇ ਵੱਲ ਤੁਰ ਪਏ। ਉਸ ਤੋਂ ਬਾਅਦ ਤੁਸੀਂ ਜੇ ਸਭ ਸਟਾਰਟ ਕਰ ਦਿੱਤਾ, ਫਿਰ ਸੈਕਿੰਡਲੀ ਤੁਸੀਂ ਆਪਣੀ ਫਿਜ਼ਿਕ ਦੇ ਬਾਰੇ ਆਟੋਮੈਟਿਕ, ਜੇ ਤੁਸੀਂ ਚੰਗੇ ਖਾਣ ਦੇ ਬਾਰੇ, ਚੰਗੀ ਲਾਈਫ ਸਟਾਈਲ ਦੇ ਬਾਰੇ ਸੋਚੋਗੇ, ਤਾਂ ਓਬਵੀਅਸਲੀ ਤੁਹਾਡੀ ਬੋਡੀ, ਤੁਹਾਡੀ ਫਿਜ਼ਿਕ 'ਤੇ ਵੀ ਇਫੈਕਟ ਪਏਗਾ। ਸੋ ਫਿਜ਼ਿਕ ਨੂੰ ਵੀ ਪ੍ਰੋਪਰਲੀ ਫਿੱਟ ਰੱਖਣ ਵਾਸਤੇ ਤੁਸੀਂ ਕੋਈ ਵੀ 5 ਮਿੰਟਸ, 5 ਤੋਂ 10 ਮਿੰਟ ਰੋਜ਼ ਦੇ ਬੰਦੇ ਲਈ ਚਾਹੀਦੇ ਹਨ। ਬਹੁਤਾ ਜ਼ਿਆਦਾ ਵੀ ਸਮਾਂ ਦੇਣ ਦੀ ਕੋਈ ਲੋੜ ਨਹੀਂ ਤੁਹਾਡੇ ਕੋਲ ਨਹੀਂ ਹੈਗਾ। ਜਿਹਦੇ ਕੋਲ ਟਾਈਮ ਹੈ, ਜੋ ਆਪਣਾ ਟਾਈਮ ਐਡਜਸਟ ਕਰ ਸਕਦਾ ਹੈ, ਉਹ ਬੰਦਾ ਕੁਛ ਵੀ ਕਰ ਸਕਦਾ ਹੈ। ਜੇ ਆਪਣੇ ਲਈ ਤੁਸੀਂ 5 ਮਿੰਟ ਨਹੀਂ ਕੱਢੇ, ਆਪਣੀ ਹੈਲਥ ਲਈ 5 ਮਿੰਟ ਨਹੀਂ ਕੱਢੇ, ਤਾਂ ਤੁਸੀਂ ਕਿਸੇ ਲਈ ਨਹੀਂ ਕੱਢ ਸਕਦੇ। ਤੁਸੀਂ ਕਿਸੇ ਵੀ ਪ੍ਰੋਪਰ ਵੇ 'ਤੇ ਕੋਈ ਵੀ ਕੰਮ ਨਹੀਂ, ਕੋਈ ਵੀ ਟਾਰਗੇਟ ਨਹੀਂ ਪੂਰਾ ਕਰ ਸਕਦੇ। ਲੋਕਾਂ ਨੂੰ ਵਿਖਾਉਣ ਲਈ ਭਾਵੇਂ ਤੁਸੀਂ ਕੋਈ ਵੀ ਕਿੰਨੇ ਵੀ ਪੈਸੇ ਕਮਾ ਲਓ, ਕੋਈ ਵੀ ਜਰਨੀ 'ਤੇ ਚਲੇ ਜਾਓ, ਬਟ ਜੇ ਤੁਸੀਂ ਖੁਦ ਲਈ ਟਾਈਮ ਨਹੀਂ ਕੱਢਿਆ, ਅੱਜ ਤੁਸੀਂ ਕਰੋੜਾ ਕਮਾ ਲਓਗੇ, ਤਾਂ ਕੁਛ ਆਉਣ ਵਾਲੇ ਸਾਲਾਂ ਦੇ ਬਾਅਦ ਜਦੋਂ ਤੁਸੀਂ ਆਪਣੇ ਆਪ ਨੂੰ ਬੋਲੋ ਕਿ ਆਈ ਐਮ ਆ ਰਿਟਾਇਰ, ਫਿਰ ਤੁਸੀਂ ਉਹੀ ਪੈਸਾ, ਉਹੀ ਸਮੇਂ ਪਹਿਲਾਂ ਜੋ ਤੁਸੀਂ ਗਵਾਇਆ ਸੀ ਇਸ ਮਿਹਨਤਾਂ ਦੇ ਪਿੱਛੇ, ਆਪਣੇ ਆਪ ਦੇ ਪਿੱਛੇ ਨਹੀਂ ਲਾਇਆ, ਸਿਰਫ ਲੋਕਾਂ ਨੂੰ ਖੁਸ਼ ਕਰਨ ਵਾਸਤੇ ਹੀ ਉਹ ਸਮਾਂ ਦਿਖਾ ਦਿੱਤਾ, ਬਟ ਜੋ ਅਸਲ ਸਮਾਂ ਤੁਹਾਨੂੰ ਬਹਿ ਕੇ ਯੂਜ਼ ਕਰਨ ਲਈ, ਐਨਾਲਾਈਜ਼, ਈਜ਼ੀ ਇੰਜੋਏ ਕਰਨ ਵਾਸਤੇ ਮਿਲੇਗਾ, ਉਹ ਟਾਈਮ ਤੁਸੀਂ ਸਾਰਾ ਦਵਾਈਆਂ ਪਿੱਛੇ, ਡਾਕਟਰਾਂ ਪਿੱਛੇ ਯੂਜ਼ ਕਰੋਗੇ, ਉਹ ਸਾਰਾ ਸਪੈਂਡ ਉੱਥੇ ਕਰੋਗੇ। ਦੈਟ ਇਜ਼ ਅ ਹੈਲ, ਉਹ ਤੁਹਾਡਾ ਸਵਰਗ 'ਚ ਜਿਉਂਦਿਆਂ ਹੋਇਆਂ ਵੀ ਤੁਸੀਂ ਨਰਕ 'ਚ ਜੀਓਗੇ। ਕਹਿਣ ਨੂੰ ਤੁਸੀਂ ਸਭ ਕਮਾਈ ਕਰ ਲਈ, ਸਭ ਦੋਸਤ ਯਾਰ ਮਿੱਤਰ ਰਿਸ਼ਤੇਦਾਰ ਤੁਹਾਡੇ ਕੋਲ ਹੋਣਗੇ, ਪਰ ਜੇ ਤੁਹਾਡੀ ਸਿਹਤ ਹੀ ਤੁਹਾਡੇ ਕੋਲ ਨਹੀਂ ਹੋਏਗੀ, ਉਹ ਤੁਹਾਡੇ ਲਈ ਨਰਕ ਹੈ। ਸਵਰਗ, ਹੈਵਨ ਇਜ਼ ਲਾਈਕ ਦੈਟ, ਕਿ ਤੁਸੀਂ ਅੱਜ ਵੀ ਚੰਗੀ ਤੰਦਰੁਸਤੀ ਜੀਓ। ਮਹਾਰਾਜ ਦੀ ਦਿੱਤੀ ਹੋਈ ਇਸ ਦੇਹ ਨੂੰ ਅੱਛੀ ਤਰ੍ਹਾਂ ਯੂਜ਼ ਕਰੋ, ਉਹਦੀ ਬਖੀ ਹੋਈ ਇਸ ਦੇਹ ਨੂੰ ਚੰਗੀ ਤਰ੍ਹਾਂ ਪ੍ਰੋਟੈਕਟ ਕਰੋ, ਇਹਦਾ ਖਿਆਲ ਰੱਖੋ। ਆਪਣਾ ਖਿਆਲ ਸਹੀ ਤਰ੍ਹਾਂ ਰੱਖੋਗੇ ਤਾਂ ਤੁਹਾਡੇ ਨਾਲ ਵੇਖ ਕੇ 4 ਬੰਦੇ ਮੋਟੀਵੇਟ ਹੋਣਗੇ। ਹੋਰ ਦੈਟ ਇਜ਼ ਅ ਮੋਟੀਵੇਸ਼ਨ। ਸੁਣਨਾ ਜਾਂ ਦੂਜਿਆਂ ਨੂੰ ਸ਼ੇਅਰ ਕਰਨਾ ਸੋਸ਼ਲ ਮੀਡੀਆ 'ਤੇ ਕਿ ਯਾਰ ਆਹ ਸੰਦੀਪ ਮਹੇਸ਼ਵਰੀ ਦੀਆਂ ਆਇਆ ਦੀ ਫਲਾਣੇ ਬੰਦੇ ਦੀ ਬੜੀ ਅੱਛੀ ਮੋਟੀਵੇਸ਼ਨ ਸਪੀਡ ਹੈ, ਸੁਣੋ, ਬਹੁਤ ਚੰਗਾ ਲੱਗਦਾ ਵਾ, ਆਪਾਂ ਵੀ ਆ ਕਰਾਂ ਨਾ। ਸਟਾਰਟ ਕਰੋ, ਦੂਸਰੇ ਨੂੰ ਦਿਖਾਓ, ਸੁਣਾਓ, ਮੈਂ ਤੁਸੀਂ ਨੂੰ ਦਿਖਾਓ ਕਿ ਮੈਂ ਇਹ ਚੀਜ਼ ਕਰ ਰਿਹਾ, ਮੇਰੀ ਲਾਈਫ ਦੇ ਉੱਤੇ ਇਫੈਕਟ ਹੋ ਰਿਹਾ ਇਸ ਚੀਜ਼ ਦਾ, ਤਾਂ ਉਹ ਤੁਹਾਡੇ ਵੱਲ ਵੇਖ ਕੇ ਆਟੋਮੈਟਿਕਲੀ ਮੋਟੀਵੇਟ ਹੋਏਗਾ, ਕਿਉਂਕਿ ਤੁਸੀਂ ਕਿੱਥੋਂ, ਤੁਸੀਂ ਬੜੀ ਛੇਤੀ ਇਹ ਆਪਣੇ ਆਪ 'ਤੇ ਮੋਟੀਵੇਟ ਹੋ ਗਏ ਹੋ, ਤੁਸੀਂ ਬੜਾ ਅੱਛਾ ਲਾਈਫ ਯੂਜ਼ ਕਰ ਲਿਆ, ਤੁਸੀਂ ਹਜੇ ਵੀ ਫਿੱਟ ਹੋ, ਤੁਹਾਡੀ ਏਜ ਫੈਕਟਰ ਨਹੀਂ ਕਰ ਰਹੀ, ਸ਼ੋਅ ਨਹੀਂ ਕਰ ਰਹੀ ਹੈ, ਤੁਸੀਂ ਉਮਰ 'ਚ ਘੱਟ ਲੱਗ ਰਹੇ ਹੋ, ਤੁਸੀਂ ਬੜੇ ਹੈਲਦੀ ਲੱਗ ਰਹੇ ਹੋ, ਕੋਈ ਤੁਹਾਡਾ ਪੈਸਾ ਨਹੀਂ ਦੇਖਦਾ। ਸਭ ਤੋਂ ਪਹਿਲਾਂ ਤੁਹਾਨੂੰ ਤੁਹਾਡੀ ਅਪੀਅਰੈਂਸ ਦੇਖਦਾ, ਤੁਸੀਂ ਕਿਹੋ ਜਿਹੇ ਲੱਗਦੇ ਹੋ। ਰੰਗ ਰੱਬ ਨੇ 2 ਹੀ ਬਣਾਏ ਹੈ, ਕਾਲਾ ਤਾਂ ਸਫੇਦ, ਪਰ ਜਿਹੜੀ ਅਪੀਅਰੈਂਸ ਹੁੰਦੀ ਬੰਦੇ ਦੀ, ਦੈਟ ਸ਼ੁੱਡ ਬੀ ਪ੍ਰੋਪਰ ਗੁੱਡ ਲੁਕਿੰਗ। ਔਰ ਗੁੱਡ ਲੁਕਿੰਗ ਤੁਸੀਂ ਉਦੋਂ ਹੀ ਸੋਚੋ ਲੱਗੋਗੇ ਜਦੋਂ ਤੁਸੀਂ ਆਪਣੇ ਦਿਮਾਗ ਤੋਂ ਸੋਚਣੀ ਚੰਗੀ ਹੈ, ਔਰ ਤੁਹਾਡੀ ਸੋਚਣੀ ਚੰਗੀ ਹੈ ਤਾਂ ਤੁਸੀਂ ਸਭ ਕੁਝ ਚੰਗਾ ਕਰੋਗੇ, ਖਾਓਗੇ ਚੰਗਾ, ਪੀਓਗੇ ਚੰਗਾ, ਆਪਣੀ ਹੈਲਥ ਨੂੰ ਚੰਗਾ ਰੱਖੋਗੇ। ਸੋ ਇਹਨਾਂ ਕੁਛ ਆਖਦਿਆਂ ਹੀ ਜ਼ਿਆਦਾ ਚਾਹੁੰਦਾ ਵਾਂ, ਜੇ ਗੱਲ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਪੇਜ ਨੂੰ, ਅਤੇ ਆਉਣ ਵਾਲੀ ਵੀਡੀਓਜ਼ ਵਾਸਤੇ ਵੀ ਤੁਸੀਂ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦਬਾ ਲਿਓ। ਮੈਂ ਆਸ ਕਰਦਾ ਜੀ ਆਪ ਸਭ ਨੂੰ ਇਹ ਇਨਫੋਰਮੇਸ਼ਨ ਸਹੀ ਲੱਗੀ ਹੋਏਗੀ, ਜੇ ਚੰਗੀ ਲੱਗੇ ਅਤੇ ਧੰਨਵਾਦ ਜੀ। ਆਪਾਂ ਹੋਰ ਵੀ ਤੁਹਾਡੇ ਵਾਸਤੇ ਫਿਟਨੈਸ ਦੇ ਰਿਲੇਟਿਡ ਕੁਛ ਵੀਡੀਓਜ਼ ਔਰ ਪੋਸਟ ਲੈ ਕੇ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।